ਸਭਾ ਚੋਣਾਂ ਦੇ ਚੱਲਦਿਆਂ ਹਰ ਪਾਰਟੀ ਦੇ ਜਿਹੜੇ ਦਿਗਜ਼ ਆਗੂ ਆ ਉਹਨਾਂ ਵੱਲੋਂ ਧਾਰਮਿਕ ਦਾ ਆਸਰਾ ਲਿਆ ਜਾ ਰਿਹਾ, ਭਾਵੇਂ ਕਿ ਉਹ ਲੋਕਾਂ ਦੇ ਨਾਲ ਆਪਣਾ ਵੋਟਰਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ ਔਰ ਥਾਂ ਥਾਂ ਰੈਲੀਆਂ ਚੋਣ ਜਲਸੇ ਵੀ ਕਰ ਰਹੇ ਨੇ, ਲੇਕਿਨ ਇਸ ਦੇ ਨਾਲ ਵੀ ਆਪਣੇ ਇਸ਼ਟ ਨੂੰ ਮੰਨਦਿਆਂ ਵੱਖ ਵੱਖ ਧਾਰਮਿਕ ਸਥਾਨਾਂ ਵਿੱਚ ਵੀ ਇਹਨਾਂ ਜਿਹੜੇ ਦਿਗਜ਼ ਆਗੂ ਨੇ ਜਾਂ ਉਮੀਦਵਾਰ ਉਹਨਾਂ ਦਾ ਜਾਣਾ ਲਗਾਤਾਰ ਜਾਰੀ ਆ। ਇਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਤਾਂ ਇਹਨਾਂ ਦਿਗਜ਼ ਆਗੂ ਵੱਲੋਂ ਧਾਰਮਿਕ ਡੇਰਿਆਂ ਦਾ ਵੀ ਆਸਰਾ ਲਿਆ ਜਾ ਰਿਹਾ, ਕਿਉਂਕਿ ਬਹੁਤ ਸਾਰੀ ਜਿਹੜੀ ਸ਼ਰਧਾਲੂ ਵੋਟ ਆ ਇਹਨਾਂ ਡੇਰਿਆਂ ਦੇ ਨਾਲ ਜੁੜੀ ਹੋਈ ਆ ਔਰ ਇਹਨਾਂ ਵਿੱਚ ਮਹੱਤਵਪੂਰਨ ਤੌਰ 'ਤੇ ਜਿਹੜਾ ਕਿ ਵਿਸ਼ਵ ਪ੍ਰਸਿੱਧ ਡੇਰਾ ਬਿਆਸ ਹੈ ਜਿੱਥੇ ਕਿ ਅਕਸਰ ਹੀ ਸਾਰੇ ਕੇਂਦਰੀ ਔਰ ਪੰਜਾਬ ਦੇ ਮੰਤਰੀ ਆਉਂਦੇ ਨੇ ਔਰ ਬਾਬਾ ਜੀ ਨਾਲ ਮੁਲਾਕਾਤ ਕਰਕੇ ਵੀ ਜਾਂਦੇ ਹਨ। ਭਾਵੇਂ ਕਿ ਇਹਨਾਂ ਨੇਤਾਵਾਂ ਵੱਲੋਂ ਆਪਣੀ ਇਸ ਫੇਰੀ ਨੂੰ ਨਿੱਜੀ ਤੌਰ 'ਤੇ ਦੱਸਿਆ ਜਾ ਰਿਹਾ ਪਰ ਇਹਨਾਂ ਨੂੰ ਸਿਆਸਤ ਤੋਂ ਪ੍ਰੇਰਿਤ ਵੀ ਸਮਝਿਆ ਜਾ ਰਿਹਾ ਕਿਉਂਕਿ ਵੋਟਾਂ ਦੇਣ ਹੋਣ ਕਾਰਨ ਇਹ ਆਗੂ ਸਮਝਦੇ ਹਨ ਕਿ ਗੁਰੂ ਮਹਾਰਾਜ ਦਾ ਜਾਂ ਗੁਰੂ ਘਰ ਦਾ ਆਸ਼ੀਰਵਾਦ ਲੈਣਾ ਵੀ ਉਹਨਾਂ ਵਾਸਤੇ ਬਹੁਤ ਜ਼ਰੂਰੀ ਆ। ਜਦੋਂ ਕਿ ਪੰਜਾਬ ਤੋਂ ਇਲਾਵਾ ਹਿਮਾਚਲ ਹਰਿਆਣਾ ਹੋਰ ਸਟੇਟਾਂ ਵਿੱਚ ਜਿਮਣੀ ਚੋਣਾਂ ਸਨ ਤਾਂ ਉਸ ਵੇਲੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਰਾਜਨਾਥ ਸਿੰਘ ਜੀ ਡੇਰਾ ਬਿਆਸ ਪੁੱਜੇ ਸਨ ਔਰ ਉਸ ਤੋਂ ਬਾਅਦ ਵੀ ਉਹਨਾਂ ਨੇ ਚੋਣਾਂ ਦੀਆਂ ਜਿਹੜੀਆਂ ਸਰਗਰਮੀਆਂ ਸੀਗੀਆਂ ਉਹ ਤੇਜ਼ ਕੀਤੀਆਂ ਗਈਆਂ ਸਨ ਅਤੇ ਹੁਣ ਜਦ ਕਿ ਪੰਜਾਬ ਵਿੱਚ 1 ਜੂਨ ਨੂੰ ਜਿਹੜੀਆਂ ਲੋਕ ਸਭਾ ਲਈ ਵੋਟਾਂ ਪੈ ਰਹੀਆਂ ਨੇ ਅਤੇ ਕਈ ਦਿਗਜ਼ ਆਗੂ ਜਿਹੜੇ ਉਹ ਲਗਾਤਾਰ ਹੀ ਇੱਥੇ ਡੇਰਾ ਬਿਆਸ ਪੁੱਜ ਰਹੇ ਨੇ ਔਰ ਬਾਬਾ ਜੀ ਨਾਲ ਮੁਲਾਕਾਤ ਕਰਕੇ ਉਹਨਾਂ ਕੋਲ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਨ। ਇਹਨਾਂ ਵਿੱਚ ਦੇਖਿਆ ਜਾਵੇ ਤਾਂ ਕਈ ਕੇਂਦਰੀ ਮੰਤਰੀ ਜਿੱਦਾਂ ਸੋਮ ਪ੍ਰਕਾਸ਼ ਨੇ ਉਹ ਵੀ ਆਪਣੇ ਧਰਮ ਪਤਨੀ ਸਮੇਤ ਡੇਰਾ ਬਿਆਸ ਪੁੱਜੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਜੋ ਕਿ ਪਹਿਲੀ ਵਾਰੀ ਆਪਣੇ ਪਰਿਵਾਰ ਸਮੇਤ ਡੇਰਾ ਬਿਆਸ ਪੁੱਜੇ ਨੇ ਉਹਨਾਂ ਨੇ ਵੀ ਬਾਬਾ ਜੀ ਨਾਲ ਮੁਲਾਕਾਤ ਕੀਤੀ। ਇਸ ਤੋਂ ਇਲਾਵਾ ਕਈ ਕੈਬਨਿਟ ਮੰਤਰੀ ਨੇ ਲਾਲਜੀਤ ਭੁੱਲਰ, ਹਰਭਜਨ ਸਿੰਘ ETO ਤੋਂ ਇਲਾਵਾ ਹਰਜੋਤ ਬੈਂਸ ਅਤੇ ਆਪਣੇ ਕੁਲਦੀਪ ਸਿੰਘ ਧਾਲੀਵਾਲ ਜੀ ਉਹਨਾਂ ਵੱਲੋਂ ਵੀ ਡੇਰਾ ਬਿਆਸ ਪੁੱਗੇ ਬਾਬਾ ਜੀ ਤੋਂ ਆਸ਼ੀਰਵਾਦ ਲਿਆ ਗਿਆ। ਕਈ ਸੰਸਦ ਨੇ ਜਿਨ੍ਹਾਂ 'ਚ ਗੁਰਜੀਤ ਸਿੰਘ ਔਜਲਾ ਆ, ਸੰਸਦ ਜਸਵੀਰ ਸਿੰਘ ਡਿੰਪਾ ਆ, ਸੰਸਦ ਡਾਕਟਰ ਅਮਰ ਸਿੰਘ ਆ, ਉਹਨਾਂ ਵੱਲੋਂ ਵੀ ਇੱਥੇ ਡੇਰਾ ਬਿਆਸ ਪੁੱਜ ਕੇ ਅਤੇ ਬਾਬਾ ਜੀ ਦੇ ਨਾਲ ਮੁਲਾਕਾਤ ਕੀਤੀ ਗਈ ਆ, ਉਹਨਾਂ ਤੋਂ ਆਸ਼ੀਰਵਾਦ ਲਿਆ ਗਿਆ ਔਰ ਭਵਿੱਖ ਵਿੱਚ ਆਪਣੀ ਚੰਗੀ ਕਾਮਨਾ ਵਾਸਤੇ ਉਹਨਾਂ ਅੱਗੇ ਦੁਆ ਵੀ ਕੀਤੀ ਆ। ਇਸ ਤੋਂ ਇਲਾਵਾ ਹੰਸਰਾਜ ਸਿੰਘ ਹੰਸ ਜਿਹੜੇ ਨੇ ਪੰਜਾਬ ਦੇ ਫਰੀਦਕੋਟ ਤੋਂ ਚੋਣ ਲੜ ਰਹੇ ਉਹ ਵੀ ਆਏ ਨੇ। ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨੇ ਆਪਣੇ ਵਿਰਸਾ ਸਿੰਘ ਵਲਟੋਆ ਜੀ ਆਏ ਨੇ, ਕੁਲਵੀਰ ਸਿੰਘ ਜੀਰਾ ਜੋ ਕਾਂਗਰਸ ਜਿਹੜਾ ਵਾ ਡੇਰਾ ਬਿਆਸ ਦੇ ਨਾਲ ਮੁਲਾਕਾਤ ਕੀਤੀ ਜਾ ਚੁੱਕੀ ਹੈ, ਮਨੀਸ਼ ਤਿਵਾੜੀ ਨੇ, ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਜੀ, ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਵੱਲੋਂ ਵੀ ਲਗਾਤਾਰ ਜਿਹੜੀ ਆ ਹੇਠ ਉੱਪਰ ਹੀ ਵੇਖਿਆ ਜਾਵੇ ਰੋਜ਼ਾਨਾ ਹੀ ਤਕਰੀਬਨ ਅਜਿਹੇ ਦਿਗਜ਼ ਆਗੂਆਂ ਦੀ ਜਿਹੜੀ ਭੀੜ ਵਾ ਉਹ ਡੇਰਾ ਬਿਆਸ ਵੇਖਣ ਨੂੰ ਮਿਲਦੀ ਆ, ਜਿੱਥੇ ਡੇਰੇ ਵੱਲੋਂ ਪੂਰਾ ਇਹਨਾਂ ਆਗੂਆਂ ਨੂੰ ਜਿੱਥੇ ਮਾਣ ਸਤਿਕਾਰ ਦਿੱਤਾ ਜਾ ਰਿਹਾ ਉੱਥੇ ਨਾਲ ਹੀ ਡੇਰੇ ਦੇ ਅਨੁਸ਼ਾਸਨ, ਡੇਰੇ ਦੇ ਡਿਸਿਪਲਨ ਅਤੇ ਸੰਗਤ ਵਿੱਚ ਸੇਵਾ ਭਾਵਨਾ ਪ੍ਰਤੀ ਵੀ ਜਾਣਕਾਰੀ ਦਿੱਤੀ ਜਾ ਰਹੀ ਆ। ਕਿਉਂਕਿ ਵਿਸ਼ਵ ਪ੍ਰਸਿੱਧ ਡੇਰਾ ਆ, ਇਹ ਇੱਥੇ ਬਹੁਤ ਸਾਰੀ ਸੰਗਤ ਜਿਹੜੀ ਆ ਸ਼ਰਧਾਲੂ ਜਿਹੜੇ ਨੇ ਇਸ ਡੇਰੇ ਸੰਸਥਾ ਦੇ ਨਾਲ ਜੁੜੇ ਹੋਏ ਨੇ ਔਰ ਇਹ ਉਮੀਦਵਾਰ ਸਮਝਦੇ ਨੇ ਕਿ ਗੁਰੂ ਘਰ ਦਾ ਆਸ਼ੀਰਵਾਦ ਲੈਣਾ ਜਾਂ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣਾ ਉਹਨਾਂ ਵਾਸਤੇ ਇਸ ਵੇਲੇ ਸ਼ੁਭ ਸੰਕੇਤ ਜਿਹੜਾ ਵਾ ਉਹ ਨਜ਼ਰ ਹੋਵੇਗਾ। ਕੈਮਰਾਮੈਨ ਜੀ ਦਿਖਾਓ ਕਿ ਇਹ ਸੜਕ ਜਿਹੜੀ ਸੀ ਆਪਾਂ ਟੀ ਪੁਆਇੰਟ ਦੇ ਖਲੋਤੇ ਹਾਂ, ਇਹ ਸਿੱਧੀ ਡੇਰਾ ਬਿਆਸ ਨੂੰ ਜਾਂਦੀ ਆ, ਜਿੱਥੇ ਕਿ ਅਕਸਰ ਹੀ ਭੰਡਾਰੇ ਦੇ ਦਿਨਾਂ ਵਿੱਚ ਬਹੁਤ ਭੀੜ ਭੜਕਾ ਰਹਿੰਦਾ, ਦੂਰ ਦਰੇਡੇ ਤੋਂ ਦੂਜੀਆਂ ਸਟੇਟਾਂ ਤੋਂ ਹਿਮਾਚਲ ਹਰਿਆਣਾ ਔਰ ਦੂਜੀਆਂ ਸਟੇਟਾਂ ਤੋਂ ਕਾਫੀ ਜਿਹੜੇ ਨੇ ਸ਼ਰਧਾਲੂ ਉਹ ਆਉਂਦੇ ਨੇ ਔਰ ਇੱਥੋਂ ਇੱਕ ਟੀ ਪੁਆਇੰਟ ਤੋਂ ਹੀ ਰਸਤਾ ਇੱਕ ਜਲੰਧਰ ਨੂੰ ਜਾਂਦਾ ਆ ਔਰ ਦੂਸਰਾ ਨਾਲ ਹੀ ਬਹੁਤ ਮਹੱਤਵਪੂਰਨ ਸਟੇਸ਼ਨ ਆ ਜਿੱਥੇ ਬਹੁਤ ਸਾਰੇ ਯਾਤਰੂ ਜਿਹੜੇ ਆ ਦੂਰ ਦੂਰ ਤੋਂ ਇਸ ਸਟੇਸ਼ਨ ਦੇ ਉੱਤਰਦੇ ਹਨ, ਜਿੱਥੇ ਸੇਵਾ ਭਾਵਨਾ ਦੇ ਨਾਲ ਸੇਵਾਦਾਰਾਂ ਵੱਲੋਂ ਉਹਨਾਂ ਦੀ ਜਿਹੜੀ ਆ ਉਹ ਸੇਵਾ ਕੀਤੀ ਜਾਂਦੀ ਆ ਔਰ ਹੁਣ ਵੀ ਬਿਆਸ ਚੁੱਕੇ ਜਿਹੜਾ ਭੰਡਾਰਾ ਆ ਉਹ ਐਤਵਾਰ ਨੂੰ ਭੰਡਾਰਾ ਮਨਾਇਆ ਜਾ ਰਿਹਾ ਜਿੱਥੇ ਬਾਬਾ ਜੀ ਸਤਸੰਗ ਫਰਮਾਉਣਗੇ। ਦੂਰ ਦਰੇਡੇ ਤੋਂ ਬਹੁਤ ਸਾਰੇ ਕਈ ਦਿਗਜ਼ ਆਗੂ ਨੇਤਾ ਔਰ ਕਈ ਅਧਿਕਾਰੀ ਜਿਹੜੇ ਆਣ ਕੇ ਉਹਨਾਂ ਦੇ ਸਤਸੰਗ ਦਾ ਆਨੰਦ ਵੀ ਮਾਣਨਗੇ। ਕੈਮਰਾਮੈਨ ਜੁਗੇਸ਼ ਦੇ ਨਾਲ ਰਕੇਸ਼ ਕੁਮਾਰ, PDC ਨਿਊਜ਼, ਡੇਰਾ ਬਿਆਸ।